देश न चलो देश न चलो देश न चलो देश न चलो देश मांगता है कुर्बानियां देश मांगता है कुर्बानियां कानू पर देशा विच रोलिए जवानियां देश न चलो चलो ओए देश न चलो देश न चलो भूमि ने हमें बुलाया है अब जाना होगा मातृभूमि ने हमें बुलाया है अब जाना होगा जंजीरों में कैद है वो उसे छुड़ाना होगा अब न रहेंगे हम गैरों की गुलामियां देश न चलो देश न चलो देश नू चलो देश नू चलो देश नू चलो देश नू चलो देश मांगता है कुर्बानियां देश मांगता है कुर्बानियां कानू पर देशा विच रोलिए जवानियां ओए देश नू चलो देश नू चलो देश नू चलो अपने हाथों से हम लिखेंगे अपनी तकदीरें अपने हाथों से हम लिखेंगे अपनी तकदीरें हमें बदलनी होंगी इन हाथों की सभी लकीरें ओ चक ले बंदूका पै जा टूट के ओ हानियां देश नू चलो देश नू चलो देश नू चलो देश नू चलो गुरु गोविंद सिंह ने बेटों की कुर्बानी जहां पे दी गुरु गोविंद सिंह ने बेटों की कुर्बानी मिट गई देश की खातिर जहां पे झांसी वाली रानी चलो वहां लिख दे आजादी की कहानियां देश नू चलो देश नू चलो देश नू चलो
सुन चलो। देश मांगता है कुर्बानियां, देश मांगता है कुर्बानियां, घर पर देशा विच रोलिए जवानियां। देश चलो, देश चलो, देश
जहां पे दी गुरु गोविंद सिंह ने बेटों की कुर्बानी। जहां पे दी गुरु गोविंद सिंह ने बेटों की कुर्बानी। मिट गई देश की खातिर जहां पे झांसी वाली रानी। चलो वहां लिख दे आजादी की कहानियां। देश नू चलो, देश नू चलो, देश नू चलो, देश नू चलो। देश मांगता है कुर्बानियां, देश मांगता है कुर्बानियां। सत श्री अकाल दोस्तों, आर बी लाइव मीडिया देख रहे सारे दर्शकों का स्वागत है। तो मैं हाँ तुहाडा अपना रुपेश बंसल। अज असीं पहुंचे हाँ भारत पाकिस्तान सरहदी चौकी सादकी ते, जिथे अज गणतंत्र दिवस के मौके पर परेड रिट्रीट सैरामनी आयोजित की गई है। हालांकि करोना के चलते इतने आने की इजाजत नहीं थी, लेकिन फिर भी दर्शक काफ़ी संख्या के इकट्ठे हो गए, जिस तों बाद बी एस एफ वालों इजाजत दे दी गई। तो बी एस एफ ने रिट्रीट का कार्यक्रम दर्शकों को देखने वास्ते अगे भेजा। तो तुम देख सकते हो किस तरह के नाल इतने लोग रिट्रीट सैरामनी देख के वापस आ रहे हैं। तो गलबात करांगे इतने मौजूद लोगों के नाल। फाजिलका दे विच अज रिट्रीट सैरामनी देखने दे लई काफ़ी लोग आए। तो कैमरामैन को कहांगा कि तस्वीरां दिखाए कि किस तरह के नाल जिहड़े लोग इतने पहुँचे सन। तो जिहड़ा रिट्रीट सैरामनी का कार्यक्रम अज इत्थे आयोजित किया गया, हर साल 26 जनवरी के मौके पर लोग इत्थे पहुँचते हैं। तो 26 जनवरी गणतंत्र दिवस की जिहड़ी परेड है वह इत्थे देखी जाती है। तो युवा वर्ग भी इत्थे काफ़ी गिनती दे विच पहुँचा होया। इन्हां दीआं तस्वीरां तुहानूं दिखाने आ भी युवा वर्ग जिहड़ा है वह भी इत्थे पहुँचा है। तो इत्थे होर भी लोग पहुँचे हुए हैं। कैमरामैन को कहांगा कि तस्वीरां दिखाए कि किस तरह का इत्थे माहौल है। तो गलबात करते हैं इन्हों के जानते हैं। हाँ जी, तुहाडा की नाम है? कुलदीप सिंह जी। कुलदीप सिंह कित्थों आए तुसीं? पक्का चिश्ती लोकल ही हैं जी। पक्का चिश्ती तो? हाँ जी सर। बॉर्डर ते की वेख्या फिर अज? बहुत मनोरंजन किया। किस तरह का मनोरंजन है? परेड होई जी, पहला जिवें आउंदी सी उस नाल भीड़ थोड़ी ज्यादा सी, करोना कारण किसी ने मास्क नहीं पाए हुए जी, असी विचे ही सी। हाँ जी, वधिया मजा आया। हाँ जी, बहुत बहुत आनंद आया जी।
ਬਹੁਤ ਖੱਪ ਭਾਈ ਤੁਹਾਡਾ ਨਾਂ ਕੀ ਹੈ ਅਰਜੁਨ ਅਰਜੁਨ ਹਾਂ ਕਿੱਥੋਂ ਆਇਓ ਪੰਜਾਬ ਤੋਂ ਅਸੀਂ ਪੰਜਾਬ ਤੋਂ ਕਿਹੜੇ ਸ਼ਹਿਰ ਤੋਂ ਫਾਜ਼ਿਲਕਾ ਫਾਜ਼ਿਲਕਾ ਦੱਸੋ ਬਿਲਡਿੰਗ ਦੱਸੋ ਜੀ ਅੰਨੇ ਦੇ ਕੀ ਹੈ ਫਰੰਦਰ ਉਹ ਪਰੇਡ ਇਸ ਤਰ੍ਹਾਂ ਦੀ ਪਰੇਡ ਗੁੱਡ ਗੁੱਡ ਸੀ ਹਾਂ ਗੱਲ ਤਾਂ ਸੁਣ ਜਾਣਦੇ ਪਹਿਲਾਂ ਪੜ ਲੋ ਅੰਕਲ ਨੂੰ ਹੋਰ ਵੀ ਮੁੰਡਿਆਂ ਨੂੰ ਪੁੱਛਦੇ ਆ ਮੇਰੇ ਤੇਰਾ ਕੀ ਨਾਮ ਆਪਣਾ ਨਾਂ ਕਰਨਾਵਲ ਸਾਹਿਬ ਕਿੱਥੇ ਹੋ ਆਪਾਂ ਫਾਜ਼ਿਲਕਾ ਚੋਂ ਫਾਜ਼ਿਲਕਾ ਚੋਂ ਹਾਂਜੀ ਕੀ ਵੇਖ ਕੇ ਫਰੰਦਰ ਆਪਾਂ ਸਾਹਿਬ ਤੂੰ ਵੇਖਾ ਬੜਾ ਮੈਂ ਦੋਵੇਂ ਨਜ਼ਾਰੇ ਬੰਨ ਨਿਕਲੇ ਨੇ ਨਜ਼ਾਰੇ ਬੰਨ ਨਿਕਲੇ ਹੋਰ ਤੇ ਅੱਜ ਫਿਰ ਕਿਹੜੇ ਮੌਕੇ ਤੇ ਤੁਸੀਂ ਆਏ ਸੀ ਇੱਥੇ ਆਏ ਆਪਾਂ 26 ਜਨਵਰੀ ਤੇ ਆਏ ਸੀ ਹਰ ਸਾਲ ਆਉਣੇ ਹੋ ਆਪਾਂ ਹਰ ਸਾਲ ਟਾਈਮ ਲੱਗ ਜੇ ਤਾਂ ਆਈ ਜਾਵੇ ਹੋਰ ਹੋਰ ਕੰਮ ਕਰ ਸਾਂ ਨੇ ਨਾ ਚਲੋ ਮੁੰਡੇ ਬੜੇ ਮਜ਼ਾਕੀ ਆ ਸਾਡੇ ਫਾਜ਼ਿਲਕਾ ਦੇ ਤੇ ਹੋਰ ਵੀ ਅੱਗੇ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ ਤੇ ਜਾਣਦੇ ਆ ਕਿ ਕਿੰਨਾ ਕੁ ਵਧੀਆ ਇੱਥੇ ਮਾਹੌਲ ਰਿਹਾ ਤੇ ਕਿੰਨੇ ਕਿੰਨੇ ਕੁ ਲੋਕ ਇੱਥੇ ਆਏ ਤੇ ਕਿੰਨਾ ਕੁ ਇੰਜੋਏ ਕੀਤਾ ਗਣਤੰਤਰ ਦਿਵਸ ਬਾਰੇ ਕੁਝ ਵਿਚਾਰ ਦੱਸੋ ਲੋਕਾਂ ਨੂੰ ਪਤਾ ਲੱਗੇ ਕੀ ਹੈ ਗਣਤੰਤਰ ਬਸ ਆਪਣੇ ਦੇਸ਼ ਲਈ ਜੋ ਤੁਹਾਡਾ ਪਿਆਰ ਹੈ ਉਹ ਤੁਹਾਡਾ ਕਦੇ ਵੀ ਮਿਟਣਾ ਨਹੀਂ ਚਾਹੀਦਾ ਕਿਉਂਕਿ ਦੇਸ਼ ਹੈ ਤਾਂ ਸਭ ਕੁਝ ਹੈ ਨਾਲ ਮੈਂ ਸ਼ਾਲੂ ਦੀ ਸਿਸਟਰ ਫਾਜ਼ਿਲਕਾ ਮੈਂ ਵੀ ਕਾਫੀ ਟਾਈਮ ਬਾਅਦ ਆਈ ਬਹੁਤ ਬਹੁਤ ਅੱਛਾ ਲੱਗਿਆ ਪ੍ਰੇਰਣਾ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਆਈ ਹੈ ਬੱਚਿਆਂ ਲਈ ਵੀ ਪਹਿਲਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਥੈਂਕ ਯੂ ਤਾਂ ਬੱਚਿਆਂ ਦੇ ਵਿੱਚ ਵੀ ਦੇਖੋ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਹ ਭਾਈ ਸਾਹਿਬ ਤੋਂ ਪੁੱਛਾਂਗੇ ਹਾਂਜੀ ਭਾਈ ਸਾਹਿਬ ਹਾਂਜੀ ਵੀਰੇ ਗੋਬੀ ਸਿੰਘ ਅੱਜ ਬਾਰਡਰ ਤੇ ਕਿੰਨੀ ਵਾਰ ਆਏ ਹੋ ਬਾਰਡਰ ਤੇ ਤਾਂ ਪਿੰਡ ਸਾਡਾ ਨਾਲ ਹੀ ਆ ਬੜੀਆਂ ਵਾਰ ਆਉਂਦੇ ਜਾਂਦੇ ਨੇ ਅੱਜ ਕੇ ਜਾਂ ਮੋਲ ਕੇ ਅੱਜ ਅਸੀਂ ਰਹਿ ਹੀ ਗਏ ਪਿੱਛੇ ਰਹਿ ਗਏ ਪਿੱਛੇ ਰਹਿ ਗਏ ਨਹੀਂ ਹਾਂਜੀ ਦਿੱਲੀ ਹੁਣ ਤੁਸੀਂ ਦੇਖ ਰਹੇ ਹੋ ਕਿੰਨੇ ਲੋਕ ਤੁਰੇ ਫਿਰਦੇ ਆ ਵਾਧੂ ਲਗੇ ਫਿਰਦੇ ਨੇ ਵਾਧੂ ਲਗੇ ਹਾਂਜੀ ਤੇ ਕੀ ਅੱਜ ਗਣਤੰਤਰ ਦਿਵਸ ਹੈ ਗਣਤੰਤਰ ਦਿਵਸ ਬਾਰੇ ਕੀ ਜਾਣਦੇ ਹੋ ਜਾਣਦੇ ਬੜਾ ਕੁਝ ਨਾ ਪੁੱਛੋ ਕੀ ਬਸ ਕਰ ਨਹੀਂ ਫਿਰ ਵੀ ਦੱਸੋ ਕੁਝ ਮਾੜਾ ਮੋਟਾ ਸਾਨੂੰ ਵੀ ਪਤਾ ਲੱਗੇ ਗਣਤੰਤਰ ਦਿਵਸ ਅਰੇ ਹੁਣ ਤੁਸੀਂ ਇੱਧਰ ਹੋ ਜਾਓ ਵਾਹ ਬਹੁਤ ਵਧੀਆ ਲੱਗਿਆ ਲੱਗਿਆ ਤਾਂ ਵਧੀਆ ਹੈ ਕੀ ਗੱਲ ਮੈਨੂੰ ਤਾਂ ਪਤਾ ਹੀ ਨਹੀਂ ਕੁਛ ਤੁਹਾਨੂੰ ਪੁੱਛੋ ਬਸ ਨਾ ਜੀ ਤੁਹਾਨੂੰ ਕੀ ਪਤਾ ਤਾਂ ਗਣਤੰਤਰ ਦਿਵਸ ਬਾਰੇ ਜਿਹੜਾ ਯੁਵਾ ਵਰਗ ਨੂੰ ਕੋਈ ਖਾਸੀ ਜਾਣਕਾਰੀ ਨਹੀਂ ਹੈ ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਮੁੰਡਿਆਂ ਤੋਂ ਪੁੱਛਦੇ ਹਾਂ ਮੁੰਡਿਆਂ ਤੋਂ ਪੁੱਛਦੇ ਹਾਂ ਹਾਂਜੀ ਬੇਟ ਅਜੀ ਤੁਹਾਡਾ ਕੀ ਕਰਨ ਸਿੰਘ ਕਰਨ ਸਿੰਘ ਕਿੱਥੋਂ ਆਇਆ ਅਸਫਾਲੇ ਅਸਫਾਲੇ ਤੋਂ ਅੱਜ ਕੋਈ ਪਤਾ ਵੀ ਅੱਜ ਕਿਸ ਕੀ ਸੀ ਇੱਥੇ ਹਾਂਜੀ ਜੀ ਪਤਾ ਹੈ ਕੀ ਸੀ ਜੀ 26 ਜਨਵਰੀ 26 ਜਨਵਰੀ ਦਾ ਕੀ ਮਤਲਬ ਹੈ ਕੋਈ ਇਹਦੇ ਬਾਰੇ ਦੱਸੋ ਹਾਂਜੀ ਹਾਂਜੀ 26 ਜਨਵਰੀ ਦਾ ਕੀ ਮਤਲਬ ਅੱਜ ਗਣਤੰਤਰ ਦਿਵਸ ਹੈ ਸਰ ਗਣਤੰਤਰ ਦਿਵਸ ਤਾਂ ਹੈ ਉਹ ਤਾਂ 26 ਜਨਵਰੀ ਕੋਈ ਗੱਲ ਹੈ ਹਾਂਜੀ ਸੰਵਿਧਾਨ ਮਤਲਬ ਆਪਣਾ ਸੰਵਿਧਾਨ ਲਾਗੂ ਹੋਇਆ ਸੀ ਸੰਵਿਧਾਨ ਲਾਗੂ ਹੋਇਆ ਸੀ ਤਾਂ ਮੁੰਡੇ ਨੇ ਦੱਸਿਆ ਵੀ ਸੰਵਿਧਾਨ ਲਾਗੂ ਹੋਇਆ ਸੀ ਬਹੁਤ ਵਧਾਈ ਦਿੰਦੇ ਆ ਬਿਨਾਂ ਨੂੰ ਪਤਾ ਵੀ ਗਣਤੰਤਰ ਦਿਵਸ ਵਾਲੇ ਦਿਨ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ ਤਾਂ ਹੋਰ ਵੀ ਮੁੰਡਿਆਂ ਦੇ ਨਾਲ ਗੱਲਬਾਤ ਕਰਦੇ ਆ ਹਾਂਜੀ ਕੀ ਨਾਮ ਤੁਹਾਡਾ ਜੀ ਜੈ ਕਾਠਵਾਲ ਜੀ ਕੀ ਕਹੋਗੇ ਅੱਜ ਗਣਤੰਤਰ ਦਿਵਸ ਨੂੰ ਲੈ ਕੇ ਵਧਾਈ ਦੇਣੇ ਆ ਜੀ ਸਾਰਿਆਂ ਨੂੰ ਗਣਤੰਤਰ ਦਿਵਸ ਬਾਰਡਰ ਤੇ ਗਏ ਸੀ ਕੀ ਦੇਖਿਆ ਜੀ ਪਰੇਡ ਦੇਖ ਕੇ ਆਏ ਆ ਜੀ ਫੋਟੋ ਦੀ ਜੀ ਫਲੈਗ ਦੀ ਜੋ ਸ਼ਾਮ ਦਾ ਟਾਈਮ ਹੁੰਦਾ ਹੁੰਦਾ ਦੇਖੇ ਕਿੰਨੀ ਵਾਰੀ ਅੱਜ ਤੁਸੀਂ ਬਾਰਡਰ ਤੇ ਆਏ ਹੋ ਕਾਫੀ ਵਾਰੀ ਆ ਚੁੱਕਾ ਹਾਂ ਕਾਫੀ ਵਾਰੀ ਆ ਚੁੱਕਾ ਹਾਂਜੀ ਤਾਂ ਅੱਜ ਕੀ ਖਾਸ ਦੇਖਿਆ ਪਹਿਲਾਂ ਨਾਲੋਂ ਖਾਸ ਮਾਹੌਲ ਬਹੁਤ ਵਧੀਆ ਸੀਗਾ ਦੋਨੋਂ ਸਾਈਡ ਅੱਛਾ ਸੀਗਾ ਬਹੁਤ ਅੱਛਾ ਲੱਗਿਆ ਆ ਕੇ ਇੱਥੇ ਤਾਂ ਬਹੁਤ ਅੱਛਾ ਲੱਗਿਆ ਇਹਨਾਂ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਪਰੇਡ ਦੇਖਣ ਦੇ ਲਈ ਇਹ ਇੱਥੇ ਆਏ ਸਨ ਤਾਂ ਫਾਜ਼ਿਲਕਾ ਦੇ ਸਾਦਕੀ ਬਾਰਡਰ ਦੀਆਂ ਇਹ ਤਸਵੀਰਾਂ ਜਿੱਥੋਂ ਤੁਹਾਨੂੰ ਲਾਈਵ ਕਵਰੇਜ ਦਿਖਾ ਰਿਹਾ ਫਾਜ਼ਿਲਕਾ ਦੇ ਵਿੱਚ ਹਰ ਸਾਲ ਜਿਹੜਾ ਗਣਤੰਤਰ ਦਿਵਸ ਦੇ ਮੌਕੇ ਤੇ ਲੋਕ ਇੱਥੇ ਪਹੁੰਚਦੇ ਆ ਤੇ ਸੰਵਿਧਾਨ ਦਿਵਸ ਅੱਜ ਇਸ ਨੂੰ ਕਿਹਾ ਜਾਂਦਾ ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਜਿਹੜਾ ਉਹ ਲਾਗੂ ਹੋਇਆ ਸੀ 26 ਜਨਵਰੀ ਹੈ ਗਣਤੰਤਰ ਦਿਵਸ ਉਹਦੇ ਵਿੱਚ ਇੱਕ ਤਾਂ ਬੱਚਿਆਂ ਨੂੰ ਸ਼ੌਂਕ ਸੀ ਜਾ ਕੇ ਦੇਖੀਏ ਸੀ ਬੋਰਡਰ ਤੇ ਕੀ ਹੁੰਦਾ ਅਤੇ ਫੌਜੀਆਂ ਨੂੰ ਜਾ ਕੇ ਦੇਖਣਾ ਕਿੱਥੋਂ ਆਇਆ ਹੋਇਆ ਸਭ ਦੋਣਾ ਕਿੱਥੋਂ ਆਇਆ ਹੋਇਆ ਕਿਸ ਤਰ੍ਹਾਂ ਲੱਗਿਆ ਸਰ ਬਹੁਤ ਵਧੀਆ ਲੱਗਿਆ ਸਰ ਕੀ ਸੰਦੇਸ਼ ਦਿਓਗੇ ਨਹੀਂ ਹਰ ਸਾਲ ਤਾਂ ਨਹੀਂ ਆਉਂਦੇ ਕਦੇ ਕਦੇ ਵਿੱਚ ਆਉਂਦੇ ਨੇ ਕੀ ਸੰਦੇਸ਼ ਦੇਣਾ ਚਾਹੋਗੇ ਬਸ ਇਹੀ ਸੰਦੇਸ਼ ਦੇਵਾਂਗੇ ਫੌਜੀਆਂ ਦੇ ਵੱਧ ਤੋਂ ਵੱਧ ਹੌਸਲਾ ਹੀ ਜਾਰੀ ਕਰਨੀ ਚਾਹੀਦੀ ਇੱਥੇ ਆ ਕੇ ਹਾਂਜੀ ਕੀ ਨਾਂ ਤੁਹਾਡਾ ਕਾਲੂ ਰਾਮ ਜੀ ਕਿੱਥੇ ਪਹੁੰਚੇ ਸਰ ਅੱਜ ਅੱਜ ਬਾਰਡਰ 'ਤੇ ਜੀ ਸਾਡੀ ਬਾਰਡਰ 'ਤੇ ਕੀ ਦੇਖਿਆ ਸਰ ਬਾਰਡਰ 'ਤੇ ਪ੍ਰੋਗਰਾਮ ਛੱਬੀ ਜਨਵਰੀ ਕਿੱਦਾਂ ਸੀ ਬਹੁਤ ਵਧੀਆ ਲੱਗਿਆ ਜੀ ਆਏ ਕਿੱਥੋਂ ਸਰ ਪਿੰਡ ਬਜੀਤਪੁਰ ਕਟਿਆਣੀ ਜੀ ਬਜੀਤਪੁਰ ਤੋਂ ਆਏ ਹੋ ਹਾਂਜੀ ਠੀਕ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਆਹ ਸੰਦੇਸ਼ ਦੇਣਾ ਚਾਹੀਦਾ ਨਸ਼ਾ ਨਾ ਕਰੋ ਠੀਕ ਹੈ
नशे तो बच के रहो, माँ प्यो की सेवा करो, सही है, अच्छी जिंदगी जियो। रवि रवि कितो आए बेरी वाला छब्बी जनवरी वैसे अगे पिछे हर रोज इस तरह झंडा उतरता है शाम गणतंत्र दिवस। ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਕਵਰੇਜ ਦਿਖਾਉਂਦੇ ਰਹਾਂਗੇ। ਕੈਮਰਾਮੈਨ ਉਮੇਸ਼ ਕੁਮਾਰ ਦੇ ਨਾਲ ਰੂਪੇਸ਼ ਬੰਸਲ, ਆਰ ਬੀ ਲਾਈ ਮੀਡੀਆ, ਫਾਜ਼ਿਲਕਾ।